ਇਹ ਜੀ ਅੱਜ ਆਪਾਂ ਤੁਹਾਨੂੰ ਸ਼ੂਜ਼ ਦੇ ਬਾਕਸ ਤੋਂ ਪ੍ਰੋਜੈਕਟਰ ਬਣਾਉਣਾ ਸਿਖਾਵਾਂਗੇ, ਖਾਸ ਤੌਰ 'ਤੇ ਜੋ ਹੋਸਟਲ 'ਚ ਜੋ ਸਟੂਡੈਂਟਸ ਰਹਿੰਦੇ ਅਤੇ ਟੀਵੀ ਦੇਖਣ ਦੇ ਇੱਛੁਕ ਹੁੰਦੇ ਆ, ਚਾਹੇ ਮੈਚ ਦੇਖਣਾ ਹੋਏ ਚਾਹੇ ਕੋਈ ਮੋਬਾਈਲ ਤੋਂ ਕੋਈ ਫਿਲਮ ਦੇਖਣੀ ਹੋਏ, ਕਿਉਂਕਿ ਫੋਨ ਦੀ ਸਕਰੀਨ ਛੋਟੀ, ਉਹਨੂੰ ਸਾਰੇ ਨਹੀਂ ਦੇਖ ਸਕਦੇ, ਲੇਕਿਨ ਤੁਸੀਂ ਇਸ ਤਰ੍ਹਾਂ ਦੇ ਪ੍ਰੋਜੈਕਟਰ ਨਾਲ ਇਕੱਠੇ ਬੈਠ ਕੇ ਆਪਦੇ ਰੂਮ ਦੀ ਵਾਲ ਦੇ ਉੱਤੇ ਮੂਵੀ ਜਾਂ ਕ੍ਰਿਕਟ ਦਾ ਮੈਚ ਦੇਖ ਸਕਦੇ ਹੋ। ਜਿਹਦੇ ਵਾਸਤੇ ਤੁਹਾਨੂੰ ਕੀ ਕਰਨਾ ਹੋਊਗਾ, ਇੱਕ ਸ਼ੂਜ਼ ਦਾ ਖਾਲੀ ਬਾਕਸ ਲੈਣਾ ਇਸ ਤਰ੍ਹਾਂ ਦਾ, ਉਸ ਤੋਂ ਬਾਅਦ ਉਹਦੇ 'ਚ ਲੈਂਸ ਦੇ ਮੁਤਾਬਿਕ ਕੱਟ ਲਾ ਲੈਣਾ। ਜਿੱਦਾਂ ਮੈਂ ਇਹ ਕੱਟ ਲਾਇਆ, ਇਹ ਲੈਂਸ ਮੈਂ ਮਾਰਕੀਟ 'ਚੋਂ ਖਰੀਦਿਆ, ਥੋੜ੍ਹਾ ਹਲਕਾ ਲੈਂਸ, ਤੁਸੀਂ ਵਧੀਆ ਲੈਂਸ ਲੈ ਸਕਦੇ ਹੋ, ਜਿੰਨਾ ਅੱਛਾ ਲੈਂਸ ਲਓਗੇ ਉਨੀ ਜ਼ਿਆਦਾ ਤੁਹਾਡੀ ਸਕਰੀਨ ਦੀ ਕਲੈਰਿਟੀ ਆਊਗੀ। ਇਹਨੂੰ ਪਲੇਸ ਕਰ ਦੇਣਾ ਕੱਟ ਕਰਕੇ, ਅਤੇ ਅੱਜ ਕੱਲ੍ਹ ਜੀਓ ਸਿਮ ਤਾਂ ਮੇਰੇ ਖਿਆਲ ਦੇ ਸਾਰਿਆਂ ਕੋਲ ਹੈ, ਜਿਨ੍ਹਾਂ ਕੋਲ ਜੀਓ ਸਿਮ ਹੈ ਉਹਨਾਂ ਵਾਸਤੇ ਟੈਨਸ਼ਨ ਘੱਟ ਹੈ। ਤੁਸੀਂ ਜੀਓ ਐਪ ਦੇ ਤੋਂ ਕੋਈ ਵੀ ਜਿਹੜਾ ਚੈਨਲ ਤੁਸੀਂ ਦੇਖਣਾ ਚਾਹੁੰਦੇ ਹੋ, ਮੰਨ ਲਓ ਜੀ ਅਸੀਂ ਕੋਈ ਕੈਟੇਗਰੀ ਚੂਜ਼ ਕਰਦੇ ਹਾਂ, ਮੂਵੀਜ਼ ਦਾ ਚੈਨਲ ਅਸੀਂ ਦੇਖਣਾ, ਅਸੀਂ ਜੀ ਸਿਨੇਮਾ ਚੂਜ਼ ਕਰਦੇ ਹਾਂ, ਇਹਨੂੰ ਵੱਡਾ ਕਰ ਲੈਂਦੇ ਹਾਂ। ਬਸ ਜਦੋਂ ਤੁਸੀਂ ਇਸ ਬਾਕਸ ਦੇ ਵਿੱਚ ਟੀ ਵੀ ਨੂੰ ਪਲੇਸ ਕਰਨਾ ਤਾਂ ਉਹਨੂੰ ਉਲਟਾ ਕਰਨਾ, ਇਸ ਤਰੀਕੇ ਨਾਲ ਨਹੀਂ ਕਰਨਾ, ਇਹਨੂੰ ਇਸ ਤਰੀਕੇ ਨਾਲ ਪਲੇਸ ਕਰਨਾ, ਮਤਲਬ ਉਲਟੀ ਸਕਰੀਨ ਇਹਨੂੰ ਪਲੇਸ ਕਰ ਦੇਣਾ। ਅਤੇ ਉਸ ਤੋਂ ਬਾਅਦ ਇਹ ਕਵਰ ਹੈ, ਇਹ ਡੱਬੇ ਨੂੰ ਇਹਦੇ ਨਾਲ ਕਵਰ ਕਰ ਦੇਣਾ, ਆਪਦੇ ਕਮਰੇ 'ਚ ਪੂਰਾ ਅੰਧੇਰਾ ਕਰ ਦੇਣਾ, ਟਿਊਬਲਾਈਟ ਬੰਦ ਕਰ ਦੇਣੀ ਹੈ, ਅਤੇ ਕੁਛ ਇਸ ਤਰ੍ਹਾਂ ਦਿਖੂਗਾ। ਇਹ ਸਾਨੂੰ ਸਕਰੀਨ ਉਲਟੀ ਦਿਖ ਰਹੀ ਹੈ, ਲੇਕਿਨ ਇਹਨੂੰ ਅਗਰ ਅਸੀਂ ਵਾਲ ਦੇ ਉੱਤੇ ਦੇਖਾਂਗੇ ਤਾਂ ਇਹਦੀ ਫੋਕਲ ਲੈਂਥ ਨੂੰ ਤੁਸੀਂ ਐਡਜਸਟ ਕਰਕੇ ਅੱਗੇ ਪਿੱਛੇ ਬਾਕਸ ਨੂੰ ਲਿਜਾ ਕੇ ਇੱਕ ਜਗ੍ਹਾ 'ਤੇ ਪਲੇਸ ਕਰਕੇ ਆਪਦੀ ਵਾਲ ਦੇ ਉੱਤੇ ਟੀ ਵੀ ਦੇਖ ਸਕਦੇ ਹੋ, ਜਿਹੜਾ ਕਿ ਤੁਹਾਡੀ ਮੋਬਾਈਲ ਸਕਰੀਨ ਤੋਂ ਕਈ ਗੁਣਾ ਜ਼ਿਆਦਾ ਵੱਡਾ ਹੋਊਗਾ, ਅਤੇ ਇਕੱਠੇ ਬੈਠ ਕੇ ਤੁਸੀਂ ਕ੍ਰਿਕਟ ਮੈਚ ਅਤੇ ਮੂਵੀਜ਼ ਦਾ ਆਨੰਦ ਲੈ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓਜ਼ ਵਾਸਤੇ ਕੈਂਪਸ ਟੀ ਵੀ ਇੰਡੀਆ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।